ਅਸਲਾਮ ਵਾਲੇਕੁਮ ਦੋਸਤੋ, ਤੁਸੀਂ ਦੇਖ ਰਹੇ ਹੋ ਹਸੀਨ ਪੰਜਾਬ ਟੀਵੀ ਅਤੇ ਮੈਂ ਤੁਹਾਡਾ ਮੇਜ਼ਬਾਨ ਅਮੀਰ ਹਮਜ਼ਾ। ਦੋਸਤੋ, ਸਭ ਤੋਂ ਪਹਿਲੇ ਆਪਣੇ ਚੈਨਲ ਹਸੀਨ ਪੰਜਾਬ ਟੀਵੀ ਨੂੰ ਕਰੋ ਸਬਸਕ੍ਰਾਈਬ ਅਤੇ ਨਾਲ ਲੱਗੇ ਬੈਲ ਦਾ ਬਟਨ ਦਬਾਓ ਤਾਂ ਕਿ ਸਾਡੀ ਹਰ ਨਵੀਂ ਆਉਣ ਵਾਲੀ ਅੱਛੀ ਔਰ ਬਿਹਤਰੀਨ ਵੀਡੀਓ ਸਾਡੇ ਵੀਰਾਂ ਤੱਕ ਆਸਾਨੀ ਨਾਲ ਪਹੁੰਚ ਸਕੇ ਔਰ ਤੁਸੀਂ ਉਹ ਵੀਡੀਓ ਦੇਖੋ। ਸਭ ਤੋਂ ਪਹਿਲੇ ਅੱਜ ਨਾ ਆਪਣੇ ਵੀਰਾਂ ਭਰਾਵਾਂ ਵਾਸਤੇ ਇੱਕ ਮਿੰਨੀ ਝੋਟੀ ਦੀ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ। ਆਪਣੇ ਵੀਰਾਂ ਦਾ ਸ਼ੌਕ ਪੂਰਾ ਕਰਵਾਵਾਂਗੇ, ਝੋਟੀ ਮੇਰੇ ਵੀਰ ਦੇਖਣਗੇ, ਰੂਹ ਖੁਸ਼ ਹੋ ਜਾਏਗੀ। ਵੀਡੀਓ ਐਂਡ ਤੱਕ ਦੇਖਣੀ ਹੈ ਮੇਰੇ ਵੀਰਾਂ ਭਰਾਵਾਂ ਨੇ। ਬਾਕੀ ਸਾਰੀਆਂ ਗੱਲਾਂ ਬਾਤਾਂ ਮਾਲਕਾਂ ਦੀ ਜ਼ਬਾਨੀ, ਮਾਲਕਾਂ ਕੋਲੋਂ ਪੁੱਛਾਂਗੇ ਕਿ ਕਿੰਨੇ ਦਿਨ ਲੈਂਦੀ ਹੈ ਸੂਨ ਦੇ ਵਿੱਚ, ਕੀ ਡਿਮਾਂਡ ਕਰਦੇ ਨੇ, ਕੀ ਸਾਨੂੰ ਗਰੰਟੀਆਂ ਦਿੰਦੇ ਨੇ। ਮਾਸ਼ਾਅੱਲਾ, ਕੱਦ ਚੰਗਾ, ਵੇਲ ਚੰਗੀ, ਬੱਲਾ ਮੱਥਾ, ਚਿੱਟੀ ਅੱਖ ਜਨਾਬ, ਬੱਗੀ ਮੁੱਛ, ਨਿੱਕਾ ਨਿੱਕਾ ਕਲਿੱਪ ਲੱਗਿਆ ਹੋਇਆ। ਬਾਕੀ ਹਰ ਇੱਕ ਚੀਜ਼ ਕੈਮਰੇ ਦੀ ਨਿਗਾਹ ਦੇ ਵਿੱਚ, ਥਨ ਹਵਾਨਾ, ਕੈਮਰੇ ਦੀ ਨਜ਼ਰ ਵੀਰਾਂ ਦੇ ਸਾਹਮਣੇ, ਹਵਾਨੇ ਦੇ ਉੱਪਰ ਬਟਨ ਵੀ ਮੌਜੂਦ ਨੇ, ਪੂਰਾ ਮੁੱਠ ਮੁੱਠ ਦਾ ਥਾਣੇ ਔਰ ਮਾਸ਼ਾਅੱਲਾ ਥੱਬੇ ਦਾ ਹਵਾਨਾ। ਬਾਕੀ ਖੁੱਡਾ ਪੁੱਠਾ ਕੈਮਰੇ ਦੀ ਨਜ਼ਰ ਹੈ, ਵੀਰਾਂ ਦੇ ਸਾਹਮਣੇ ਆ, ਫੁੱਲ ਬਾਰੀਕ ਚਮੜੀ ਦੀ ਝੋਟੀ ਹੈ ਜਨਾਬ, ਰਬੜ ਰੰਗੀ, ਨੀਲੀ ਬਾਹਰ ਦੇ ਜਾਨਵਰ ਆਪਣੇ ਵੀਰਾਂ ਭਰਾਵਾਂ ਨੂੰ ਦਿਖਾਈਦੇ ਨੇ, ਨੀਲੀ ਦਾ ਸ਼ੌਕ ਪੂਰਾ ਕਰਵਾਈਦਾ। ਇਸ ਤਰ੍ਹਾਂ ਦਾ ਥਾਣਾ ਹਵਾਨਾ, ਇਸ ਤਰ੍ਹਾਂ ਦਾ ਸਨੱਪ ਘੱਟ ਕਿਸੇ ਜਾਨਵਰ ਨੂੰ ਲੱਗਿਆ ਹੁੰਦਾ। ਬਾਕੀ ਮੇਰੇ ਵੀਰਾਂ ਨੇ ਸ਼ੌਕ ਪੂਰਾ ਕਰਨਾ, ਤਸੱਲੀ ਕਰਨੀ ਹੈ। ਆਰਫ ਵਾਲਾ ਜਨਾਬ, ਇਸ ਝੋਟੀ ਦੀ ਲੋਕੇਸ਼ਨ ਹੈ, ਤਹਿਸੀਲ ਆਰਫ ਵਾਲਾ, ਜ਼ਿਲ੍ਹਾ ਪਾਕਪਤਨ, ਨੀਲੀ ਬਾਰ ਦਾ ਇਲਾਕਾ ਜਨਾਬ। ਇਹਨੂੰ ਖੋਲ੍ਹ ਕੇ ਟੋਰਿਆ ਜੇ ਭਾਈ ਜਾਨ, ਕਾਫੀ ਵੀਰ ਭਰਾ ਡਿਮਾਂਡ ਕਰਦੇ ਸਨ ਕਿ ਯਾਰ ਕੋਈ ਮਿੰਨੀ ਝੋਟੀ ਸ਼ੌਕੀਨ ਆਏ ਅਤੇ ਸਾਨੂੰ ਦਿਖਾਓ। ਅੱਜ ਆਪਣੇ ਵੀਰਾਂ ਦੀ ਡਿਮਾਂਡ ਦੇ ਜਨਾਬ, ਮਿੰਨੀ ਝੋਟੀ ਔਰ ਫੁੱਲ ਸ਼ੌਕੀਨ ਹੀਰਾ ਜਨਾਬ, ਮਾਸ਼ਾਅੱਲਾ, ਦਾਣਾ ਲੱਭ ਕੇ ਲਿਆਂਦਾ ਆਪਣੇ ਵੀਰਾਂ ਵਾਸਤੇ। ਅੱਖ ਚੈੱਕ ਕਰਨੀ ਹੈ ਮਾਸ਼ਾਅੱਲਾ, ਸਫੈਦ ਚਿੱਟੀ, ਬੱਗੀ ਮੁੱਛ ਹੈ ਜਨਾਬ, ਬੱਲਾ ਮੱਥਾ, ਸਨੱਪ ਪੂਰਾ ਮਾਸ਼ਾਅੱਲਾ, 21,000 ਪੂਰੇ ਨੇ ਝੋਟੀ ਦੇ, ਕੋਈ ਸ਼ੱਕ ਨਹੀਂ, ਕੋਈ ਸ਼ੁਬਾ ਨਹੀਂ, ਤਸੱਲੀਆਂ ਨੇ ਜਨਾਬ। ਬਾਕੀ ਗਰੰਟੀਆਂ ਮਾਲਕਾਂ ਕੋਲੋਂ ਲੈ ਲਵਾਂਗੇ। ਜਿਨ੍ਹਾਂ ਵੀਰਾਂ ਭਰਾਵਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਾਡੀ ਖਸੂਸੀ ਰਿਕੁਐਸਟ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਕਰਨਾ, ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ। ਪਿੱਛੋਂ ਝੋਟੀ ਜਨਾਬ ਚੌੜੀ ਅਤੇ ਅੱਗੋਂ ਬਰੀਕ, ਮਾਸ਼ਾਅੱਲਾ ਖੂਨ ਰੱਤ ਬੜਾ। ਪਹਿਲਾ ਸੂਆ ਇਸ ਝੋਟੀ ਨੇ ਸੁਣਿਆ, ਆ ਜਾਓ ਭਾਈ ਜਾਨ, ਅਸਲਾਮ ਵਾਲੇਕੁਮ ਜੀ। ਵਾਲੇਕੁਮ ਸਲਾਮ ਜੀ, ਕੀ ਹਾਲ ਚਾਲ ਨੇ ਚੋਰੀ ਸਾਹਿਬ, ਠੀਕ ਹੋ ਜੀ? ਮਾਸ਼ਾਅੱਲਾ ਬਿਲਕੁਲ ਠੀਕ। ਝੋਟੀ ਆਪਣੀ ਕੈਮਰੇ ਦੀ ਨਜ਼ਰ ਹੈ, ਕਿੰਨਵਾਂ ਸੂਆ ਸੁਣਿਆ ਤੇ ਕਦੋਂ ਸੁਣਦੀ ਹੈ? ਇਹ ਸਰ ਪਹਿਲਾ ਸੂਆ ਸੁਣੀ ਹੈ ਜੀ, ਹਜੇ 10 ਦਿਨ ਇਹਦੇ ਰਹਿੰਦੇ ਆ। ਠੀਕ ਹੈ, ਤੇ ਅੱਲਾ ਦੀ ਮਿਹਰਬਾਨੀ ਨਾਲ ਮਸ਼ਕਾਂ ਲਾ, ਮਸ਼ਕਾਂ ਤੇ ਜਨਾਬ ਹੁਣ ਵੀ ਲੱਗੀਆਂ ਖੜੀਆਂ ਨੇ ਤੇ ਮਜ਼ੀਦ ਇਹਨੇ 10 ਦਿਨ ਲੈਣੇ ਨੇ ਤੇ ਇਹ ਜਨਾਬ ਨਜ਼ਾਰੇ ਹੀ ਕੁਝ ਹੋਰ ਹੋਣਗੇ। ਭਾਈ ਜਾਨ, ਇਹ ਗੱਬਨ ਹੈਗੀ ਹੈ, ਗੱਬਨ ਦਾ ਸੌਦਾ ਹੋ ਜਾਂਦਾ, ਥਣਾ ਦੀ ਪਿੱਛੇ ਦੀ ਹਵਾਨੇ ਦੀ ਮੁਕੰਮਲ ਆਪਣੀ ਗਰੰਟੀ ਹੋਣੀ ਚਾਹੀਦੀ ਹੈ ਜੀ। ਪੂਰੀ ਗਰੰਟੀ ਦਾਂਗੇ, ਫਿਲਹਾਲ ਦੀ ਘੜੀ ਬਿਲਕੁਲ 16 ਆਨੇ ਆ, ਰੱਬ ਨੂੰ ਕੋਈ ਫਾਲਟ ਬਣ ਜਾਵੇ ਉਹ ਵੀ ਦੱਸ ਦਿਆਂਗੇ ਬਾਈ ਜੀ, ਇਹ ਬਣ ਗਿਆ, ਠੀਕ ਹੋ ਗਿਆ, ਸੋਹਣੀ ਗੱਲ, ਮੌਜੂਦਾ ਠੀਕ ਠੀਕ ਹੋ ਗਿਆ, ਗੱਬਨ ਦੀ ਆਪਣੀ ਤਸੱਲੀ ਹੋਏਗੀ, ਆਪਣੀ ਗਰੰਟੀ ਹੋਵੇਗੀ ਜੀ। ਕੀ ਇਹਦੇ ਪੈਸੇ ਨੇ ਜਨਾਬ, ਕਿੰਨੇ ਦੀ ਆਪਾਂ ਫਾਈਨਲ ਵੇਚਣੀ ਹੈ ਬਾਈ? ਇਹਦਾ ਅਸੀਂ ਤਿਆਰ ਕਰਕੇ ਮੁੱਲ ਕਰੀਏ ਨਾ 6.5 ਲੱਖ ਮੁੱਲ ਕਰਨਾ ਸੀ, ਤੂੰ ਅਚਾਨਕ ਆ ਗਿਆ, ਤੂੰ ਇਸਰਾਰ ਕੀਤਾ ਵੀਡੀਓ ਪਵਾ ਦੇ, ਹਾਂਜੀ, ਤੇ ਮੈਂ ਤੈਨੂੰ ਮਨਾ ਨਹੀਂ ਕਰ ਸਕਿਆ। ਮਿਹਰਬਾਨੀ ਜਨਾਬ ਤੁਹਾਡੀ, ਅੱਜ ਦਾ ਮੌਜੂਦਾ ਜਿਹੜਾ 5,40,000, ਅੱਜ ਦਾ ਮੌਜੂਦਾ ਰੇਟ ਹੈ 5,40,000 ਰੁਪਿਆ। ਇਹਦੇ ਵਿੱਚੋਂ ਘਰ ਆਇਆਂ ਦਾ ਦੀਦ ਪਿਆਰ ਬਾਈ, ਆਪਣੇ ਦਾ ਪੂਰਾ ਕੱਢ ਦਿੱਤਾ, ਮਜ਼ੀਦ ਹੋਰ ਕੱਢ ਲਾਂਗੇ ਅਗਰ ਝੋਟੀ ਮੇਰੀ ਵਿਕ ਜਾਂਦੀ ਆ। ਇਹਨੂੰ ਖੋਲ ਕੇ ਫਿਰ ਦੁਬਾਰਾ ਢੋ, ਰੇਟ ਮੈਂ ਇਹੀ ਰੱਖਾਂਗਾ, ਮੈਂ ਹੀ ਤਿਆਰ ਹੋ ਕੇ ਦੁਬਾਰਾ ਵੀਡੀਓ ਪਾਣੀ ਪਏ, ਮੈਂ 6.5 ਲੱਖ ਮੁੱਲ ਕਰਨਾ ਹੀ ਹੈ। ਠੀਕ ਹੋ ਗਿਆ, ਸੋਹਣੀ ਗੱਲ ਹੈ ਜਨਾਬ, ਠੀਕ ਹੈ, ਹਾਂਜੀ। ਇਸ 5,40,000 ਦੇ ਵਿੱਚੋਂ ਦੀਦ ਪਿਆਰ ਹੋ ਜਾਏਗਾ ਬਾਈ? ਆ ਮੁੱਲ ਮੈਂ ਤੇਨਾ ਉਹੀ ਕੀਤਾ ਪਿਆਰ ਕਰਕੇ, ਮਜ਼ੀਦ ਕੋਈ ਭਾਈ ਨੂੰ ਚੰਗੀ ਲੱਗੇ ਤੇ ਆਪਾਂ ਮਜ਼ੀਦ ਹੋਰ ਕਰ ਲਾਂਗੇ। ਠੀਕ ਹੋ ਗਿਆ, ਲਓ ਜੀ, ਮਾਲਕਾਂ ਦੀਆਂ ਗੱਲਾਂ ਬਾਤਾਂ ਸੁਣ ਲਈਆਂ ਨੇ। ਪਹਿਲਾ ਸੂਆ ਝੋਟੀ ਨੇ ਸੁਣਿਆ, 10 ਦਿਨ ਮਜ਼ੀਦ ਲੈ ਜਾਏਗੀ ਝੋਟੀ ਸੂਨ ਦੇ ਵਿੱਚ,
ਥਣਾ ਦੀ ਪਿੱਛੇ ਦੀ ਹਵਾਨੇ ਦੀ ਹਰ ਤਰ੍ਹਾਂ ਦੀ ਮੁਕੰਮਲ ਗਰੰਟੀ ਹੈ ਸਾਡੀ ਵੀ ਅਤੇ ਮਾਲਕਾਂ ਦੀ ਵੀ ਇੱਥੇ ਬਣੀ ਹੈ ਇਹਦਾ 5 ਲੱਖ 40 ਹਜ਼ਾਰ ਦੀ ਡਿਮਾਂਡ ਕੀਤੀ ਹੈ ਭਾਈ ਨੇ ਮਜ਼ੀਦ ਵੀ ਅਸੀਂ ਚੜਾਂਗੇ ਜਿੱਥੋਂ ਤੱਕ ਹੋ ਸਕਦਾ ਅਗਰ ਕਿਸੇ ਵੀ ਨੇ ਜਾਂ ਖਰੀਦਣਾ ਹੈ ਰਾਬਤਾ ਨੰਬਰ 312-612-2054 ਇਸ 'ਤੇ ਵਟਸਐਪ ਵੀ ਹੈ ਅਗਰ ਸਾਡੀ ਅੱਜ ਵੀਡੀਓ ਪਸੰਦ ਹੈ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ ਆਪਣੇ ਆਏ ਦਾ ਰਾਹ ਸੈਕਸ਼ਨ ਕਰਨਾ ਅਸੀਂ ਪਹਿਲਾਂ ਤਾਂ ਇਸ ਤਰ੍ਹਾਂ ਪੰਜਾਬ ਮਿਹਨਤ ਕਰਦੇ ਰਹੇ ਅੱਛੇ ਅੱਛਾ ਜਾਨਵਰ ਲੈ ਕੇ ਦੇ ਰਹੇ ਜ਼ਿੰਦਗੀ ਰਹੀ ਅਤੇ ਮਿਲਾਂਗੇ ਇੱਕ ਨਈ ਵੀਡੀਓ ਨਾਲ ਆਪਣੇ ਮੇਜ਼ਬਾਨ ਅਮੀਰ ਹਮਜ਼ਾ ਨੂੰ ਦਿਓ ਇਜਾਜ਼ਤ ਅੱਲਾ ਹਾਫਿਜ਼।